ਵੈਲਕਮ ਟੂ YouTube ਚੈਨਲ ਜਸ ਦਾ ਤੜਕਾ। ਅੱਜ ਤੁਹਾਨੂੰ ਦੱਸਾਂਗੀ ਕਿ ਭਰਵੇਂ ਕਰੇਲੇ ਕਿੱਦਾਂ ਤਿਆਰ ਕੀਤੇ ਜਾਂਦੇ ਆ। ਹੁਣ ਤੱਕ ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰੋ। ਸਭ ਤੋਂ ਪਹਿਲਾਂ ਛਿੱਲੇ ਹੋਏ ਕੱਟ ਲਾਏ ਹੋਏ ਕਰੇਲਿਆਂ ਚੋਂ ਕੱਢਿਆ ਹੋਇਆ ਮਟੀਰੀਅਲ, ਪਿਆਜ਼, टमाटर, अदरक, लहसुन बरीक कटिया, हरी मिर्च, थोड़ी हींग, अनारदाना, नमक, हल्दी, चाट मसाला, जमैन ते थोड़ा जीरा। हुण आपां कढ़ाई विच करेलियां नूं फ्राई करांगे। ਹੁਣ ਆਪਾਂ ਤੜਕੇ ਲਈ ਤੇਲ ਗਰਮ ਕਰਾਂਗੇ। ਹੁਣ ਆਪਣੇ ਕਰੇਲੇ ਫਰਾਈ ਹੋ ਚੁੱਕੇ ਨੇ। ਹੁਣ ਇਹਨਾਂ ਨੂੰ ਆਪਾਂ ਪਲੇਟ 'ਚ ਕੱਢ ਲਾਵਾਂਗੇ। ਕੜਾਈ ਵਿੱਚ ਤੇਲ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਚੁਟਕੀ ਕੁ ਹਿੰਗ ਪਾਵਾਂਗੇ, ਥੋੜਾ ਜੀਰਾ ਐਡ ਕਰਾਂਗੇ। जीरे ਨੂੰ गोल्डन फ्राई करते हैं। फिर थोड़ी जमैन ऐड करांगे। हुण बरीक कट्टिया होया अदरक लहसुन ऐड करांगे। इहनूं चंगी तरह पकावांगे। ਹੁਣ ਆਪਾਂ ਪਿਆਜ਼ ਐਡ ਕਰਾਂਗੇ। ਪਿਆਜ਼ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਥੋੜਾ ਜਿਹਾ ਪਕਾਵਾਂਗੇ। प्याज अपने गोल्डन फ्राई हो चुके हैं। तो हुण आपां इहदे विच थोड़ा जिहा मसाले ऐड करांगे। हल्दी, नमक, थोड़ा अनारदाना, थोड़ी खड़ी मिर्च ऐड करांगे। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਥੋੜਾ ਪਕਾਵਾਂਗੇ। ਹੁਣ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਗਿਆ। ਇਹਦੇ ਵਿੱਚ ਕਰੇਲਿਆਂ ਦਾ ਮਟੀਰੀਅਲ ਜੋ ਕੱਚਾ ਆਪਾਂ ਕੱਢਿਆ ਸੀ वो ऐड करांगे।
ਨਾਲ ਹੀ ਟਮਾਟਰ ऐड करते हैं। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਹੁਣ ਆਪਣਾ ਸਾਰਾ ਤੜਕਾ ਪੱਕ ਕੇ ਤਿਆਰ ਹੈ। ਇਹਦੇ ਵਿੱਚ ਥੋੜੇ ਮਸਾਲੇ ਐਡ ਕਰਦੇ ਹਾਂ, ਜਿੱਦਾਂ ਚਾਟ ਮਸਾਲਾ, ਇਹਨੂੰ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰ ਲਾਂਗੇ ਤੇ ਕੁਝ ਦੇਰ ਲਈ ਪਕਾਵਾਂਗੇ। ਹੁਣ ਆਪਣੀ ਕਰੇਲਿਆਂ 'ਚ ਭਰਨ ਵਾਲੀ ਫਿਲਿੰਗ ਪੂਰੀ ਤਰ੍ਹਾਂ ਪੱਕ ਕੇ ਤਿਆਰ ਹੈ ਤੇ ਆਪਣੇ ਕਰੇਲੇ ਵੀ ਫਰਾਈ ਹੋ ਚੁੱਕੇ ਨੇ। ਹੁਣ ਆਪਾਂ ਕਰੇਲਿਆਂ 'ਚ ਫਿਲਿੰਗ ਫਿਲ ਕਰਾਂਗੇ। ਇਸ ਤਰੀਕੇ ਨਾਲ ਚੰਗੀ ਤਰ੍ਹਾਂ ਫਿਲਿੰਗ ਨੂੰ ਫਿਲ ਕਰ ਲੈਣਾ ਤੇ ਤੁਸੀਂ ਆਪਣੇ ਕਿਸੇ ਬਾਉਲ ਜਾਂ ਕਿਸੇ ਕੜਾਈ, ਕਿਸੇ ਚੀਜ਼ ਵਿੱਚ ਵੀ ਇਹਨਾਂ ਨੂੰ ਅਲੱਗ ਕੱਢ ਲੈਣੇ ਆ। ਇਸ ਤਰ੍ਹਾਂ ਆਪਣੇ ਸਾਰੇ ਕਰੇਲੇ ਫਿਲ ਕਰ ਲਾਂਗੇ। देखो फ्रेंड्स, अपने भरमे करेले बन के तैयार ने। अगर तुहानू इस वीडियो वधिया लगी होवे तां प्लीज़ लाइक ते सबसक्राइब करना ना भुल्लिओ।